दोस्तों सुबह के 7 बजे हैं अभी और तकरीबन तीसरा चौथा दिन है। रोड बनवा रहे हैं ਇਹਦੇ ਚ ਕਿਹੜੀ ਨਹੀਂ ਇਹਦੇ ਚ ਕੋਈ ਤੰਗੀ ਵਾਲੀ ਗੱਲ ਨਹੀਂ। ਚਲੋ ਮੈਂ ਕਰਦਾ ਬਾਅਦ ਚ ਕਰ ਦਵਾਂ। ਇਧਰ ਵੇਲਾ ਹੋ ਗਿਆ ਇਹਨਾਂ ਕਮਾਲ ਸੁੱਟਣ ਲੱਗੇ ਨੇ ਇਹ ਤੇ ਜਾਂਦੇ ਆ। ਚਲੋ ਆਓ ਚਲੀਏ ਜੀ ਖਾ ਜਾ ਆ ਜਾਣਗੇ ਇਹਦੇ ਬਣਦੇ ਨੂੰ ਹੀ ਆਏ। ਆਹੋ ਨਾ ਬਣੇ ਤੇ ਆਪੀ ਰੱਖ ਲੇਗਾ ਇਹ ਪੱਟ ਕੇ ਆਉਣਾ ਹਾਂ ਤੁਹਾਡਾ ਹੀ ਥੱਲਾ ਆਦਮੀ ਆ ਜਾ ਯਾਰ ਬਾਬਾ ਜੀ ਸਾਰਾ ਥੱਲੇ ਰੋੜ ਖੇਡਿਆ ਇਹਨਾਂ ਦੇ ਰੋੜ ਆ ਪਹਿਲੋਂ ਸੁੱਟਣਾ ਆ ਕੀ ਕੀਤਾ ਇਹ ਕੰਮ ਕਰ ਕੀਤਾ ਜੀ ਨਾ ਬਾਬਾ ਤੁਸੀਂ ਸਿਆਣੇ ਸੇ ਗੁੜ ਪਹਿਲੋਂ ਸਟਾਉ ਥੱਲੇ ਛੋੜ ਛੱਡ ਤੇ ਨਾ ਗੰਦ ਉੱਤੇ ਪਾਉਂਦਾ ਰਹਿੰਦਾ ਉੱਤੇ ਪਾਉਂਦੇ ਹੋ ਹੁਣ ਕਰ
ਬੰਦ ਕਰਾ ਗਿਆ ਬੜੇ ਹੁਣ ਜਾ ਕੇ ਬੜੇ ਇੱਥੇ ਕਿਉਂ ਸੱਚਾ ਹਜੇ ਫਿਰ ਉਹਨੂੰ ਆਗ ਹੀ ਲਾਉਂਦੇ ਨੇ ਹਜੇ ਹੁਣ ਤੱਕ ਡਾਲਟਾ ਨਹੀਂ ਜੇ ਪਿਆ ਇਹਨੇ ਸਾਲ ਹੋ ਗਈ ਬਾਬਾ ਕੀ ਕਰਨਾ ਮੈਨੂੰ ਪਤ ਚੁੱਕਦਾ ਨਹੀਂ ਬਾਬੇ ਨੂੰ ਪਤਾ ਨਹੀਂ ਕੀ ਅੱਜ ਸਾਨੂੰ ਲੋਕ ਪੁੱਛਣ ਆਉਣਗੇ ਉਹ ਨਹੀਂ ਮਰ ਹਾਂ ਅੱਛਾ ਸਲਾਮ ਦਾ ਬੜੀ ਵੱਜ ਜਾਣਾ ਫਿਰ ਬੰਦਾ ਨਾਲ ਲੱਗੋ ਤੇ ਮੁੱਕੋ ਹੀ ਕੰਮ ਹੈ ਸਾਨੂੰ ਕੋਈ ਨਹੀਂ ਹੁਣ ਗੋਲ ਅੰਦਰ ਇੱਕ ਵੱਖਰੀ ਹੁੰਦੀ ਹੈ ਗੋਲ ਗਰਮ ਹੁੰਦਾ ਹੈ ਜੋ ਮਰਦੀ ਵੀ ਹੈ ਇਹ ਤੁਸੀਂ ਆਪਣਾ ਬਲੱਗ ਉਹ ਨਾ ਬਾਹਰ ਚੱਲ ਹੋਰ ਦੇ ਰਹੀ ਅੰਦਰੋਂ ਕੱਢ ਕੇ ਜਾਨ ਮਾਰਦੀ ਉਹ ਇੱਥੇ ਲੈ ਆਵੇ ਨਾ ਇੱਥੇ ਪਰੋਲੀ ਤੇ ਪਰਖ ਸੋਹਣਾ ਜੰਮ ਗਿਆ।